बिस्मिल्लाहिर्रहमानिर्रहीम। अस्सलाम वालेकुम, मेरे भैन भरा, कैसी तफीर? ठीक ठाक जीता हो? सुनाओ कोई नवी ताजी? जिते रहो खुश रहो, आबाद रहो, खैर खेरी नाल अल्लाह खैर रखे। अज जी बच्चे असं पका लगे असं बिरयानी, तो बेगम साहब अपने लिए बना लगे ने गोभी गोश्त। बच्चे असं बिरयानी तो वो गोश्त ही होंगे। बहरहाल मैं चीज़ा लेके आया वहां ए समान। वो उमर उई यार दही भुल गया मैं, मैंने बेगम ने मेरी कहा भी मैं बे भुल गया, हालांकि सारिया चीज़ा मैं लैके आया। अच्छा मैं हूँ बाहर चलिया वा तो दही लैके आना, तो नाल मैं ना वो रसाई का पुछ के आया जी है गोश्त का भाई की गल बंदा हालांकि है मैं दसना वा आके मुंडा ने कल रसाइया दी सन कल अल्लाह पा ने जबरदस्त। हाँ जी हाँ जी भाई जी दसो भाई जी भाई जी ए 300 तो किन्ने का आया वे प्याज बिच है अद्धा किलो प्याज है। बेगम साहब भी जो बस शुरू हो जाते हैं कहते बस कहते हैं बंदा बछे भुली जाता वे की कर सकता यार हूँ मैं कुछ जान बुझ के लगा हाँ बंदा रह ही जाता वे है कुछ नहीं होंगे। लो जी मैं लैके आई और रजाई तो मैं पूछ के आई ना ही है ठीक है। लापा ने कल की बारिश की है बहुत जबरदस्त शुक्र अल्लाह मौसम भी बड़ा पैना। दो बार पहले तो बारिश उस तरह हुई है फिर बाद ओले पेने बड़े तेज तरार दे ठीक है। मैं अमन मैं पता करके आई लो जी बेगम साहब का लामा लाइए भूल जाता बंदा कुछ जान बुझ के थोड़ी करता वे की करिए फिर बंदा। बेगम साहब ने मुर्गी धो ली थी जी वाह जी वाह शुरुआत हुई है इस बार बिरयानी की तो नाल नाल वो भी दिखावगा भाई। बार मैं तुम्हें ऐसा नहीं दिखा सकता बार हो रही है अजकल तुम पता जिस हालात जा रहे हैं खो मो हो रही है एवं मैं कहता जी मैं इस तरह बना रहा तो अगला कहे लिया यार फड़ा दरा अगला खो के मेरे को लाए तो मैं इन तकता ही रह जाऊँ सारा कुछ बिलोक बिच सब कुछ बिचे लै जाओ तो मैं तो उ उ रह गया तो मैं मूँह तकता रहना इंज करके। बेगम साहब ने चीज़ा बना दी ने बिरयानी दी तो बनाई गोभी जी बनानी वे हिसाब तक। अच्छा चल फिर उठ जा अंदर लै चली लिया मैं लै जाना चला जा लो जी भाजी बिरयानी अमर बिरयानी का कोई अच्छा तो है जरा बेगम साहब का पकता है बिरयानी का मसाला बनता फिर मतलब मतलब है गोभी का बनता मसाला वह तो फिर थोड़ी देर तक पकता हूँ सारा चखिया मसाला बहुत मजा आया भुख शरीर अलग गई है तो ऐसा असी रायता बनाना भाई असी माशाल्लाह जरा ना बच्चों रायता बड़ा पसंद है वे ऐसा की कहने दही का तो खीरे मिला के असी रायता बना बहुत जबरदस्त बनता किधर है दही कितने पे उम्र है लो जी दही फाड़ लिता भाजी अच्छा लिया दे किस करने हैं डेढ़ पका पानी डेढ़ सबक ये तीन पा दी का कुछ नहीं होंगे असि कि बोता थोड़े पानी पा ली होर की सारे वो यार डेढ़ पानी होंगी डेढ़ सौ की लिया भा कि हो जाए मैं मेरा भी दिमाग दही करते कर करके एक तो बुढ़िया समझ नहीं आती गल् करी जानी तो सू जो पागल कर रख दी काम पूरा करो फिर गल् भी कर दी मैं तो यह समझ नहीं आती काम पूरा करो तो नाल गल् भी सुननिया पैदा चलो सुन लें कि कर सकते फिर हूँ उन्होंने नहीं गल् करने तो किन्ने गल् कर फिर कहें भाई देखो बुढ़िया को मर्द बुढ़िया को गल् सुनते हैं ये वो तो सुन तो कोई गल नहीं खैर ही अपने बुढ़ी खैर को सुनिए चल यार। अच्छा हूँ मेरे की भाजी दसो अच्छा जी मैं ब्लॉग बनाता रहा बनाया बनाया दहा मैं ना ऐ करा मैं भी तेरा अपना शहीदा इन्ना हाल वा ना है जी काम कर दे जी लो जी भाजी बिस्मिल्लाहिर्रहमानिर्रहीम वेरा ना तोर करदा है ते इन नाल ही ते करदा और कि नाल करनी दा है हैं लो जी ये चटनी बनदी भाई जी उमर खीरे सारे बने ने यार दहे मैं करना वा फाड़ तू बेगम साहबा मैंने भी तो कुछ करो फड़ो फड़ तू मारी बेगम साहब ने तू बट्टा नहीं पाया तो वो बिचा करी देखो जी भाई
ਹਾਏ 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 ਮਜ਼ੇ ਆਈਗੇ ਮਜ਼ੇ। ਆਈ ਭਾਈ ਆਈ ਭਾਜੀ ਬੱਚੇ ਥੱਲੇ ਖੇਡਦੇ ਪਏ ਨੇ ਉਮਰ ਸਮਾਨ ਅਤੇ ਭਾਜਾ ਆਇਆ ਹੋਵੇ ਇਹਨਾਂ ਦੀ ਫੈਮਿਲੀ ਮਾਸ਼ਲ ਆਈ ਹੋਈ ਮੋਇਜ਼ ਰਿਆਨ ਅਤੇ ਹਾਨੀਆਂ ਪੰਜ ਪੰਜ ਉਸਮਾਨ ਸਾਹਿਬ ਉਮਰ ਯਾਰ ਦਰਜ਼ਾ ਬੰਦ ਕਰ ਲੈਣਾ ਮੇਰਾ ਬੇਟਾ ਅਤੇ ਧਿਆਨ ਨਾਲ ਹੈਂ ਧਿਆਨ ਨਾਲ ਬਸ ਸ਼ੋਰ ਸ਼ਰਾਬਾ ਨਹੀਂ ਕਰਨਾ। ਸਮਾਨ ਤੂੰ ਨਹੀਂ ਖੇਡਣਾ ਯਾਰ ਮੈਂ ਸ਼ੇਵ ਕਰ ਲਾ ਤੇਰਾ ਬੜੀ ਚੁਭਦੀ ਪਈ ਹੈ ਪਾਣੀ ਵੀ ਨਹੀਂ ਆਇਆ ਕੋਈ ਗੱਲ ਨਹੀਂ ਕੱਪੜਾ ਪਾ ਕੇ ਫਿਰ ਕੱਢ ਲੈਂਦੇ ਨਾ ਸ਼ਾਮ ਨੂੰ ਲਾ ਕੇ ਫਿਰ ਜਨਾਬ ਖਾਣਾ ਅਸੀਂ ਖਾਣ ਲੱਗੇ ਹਾਂ ਜਿਹਨੇ ਖਾਣਾ ਆ ਜਾਏ ਭਰਾ ਬਿਸਮਿਲ੍ਲਾ ਰਹਿਣਾ ਇਹ ਜੀ ਕਲੇਜੀ ਫਿਫਰ ਹੈ ਬਰਿਆਨੀ ਜੇ ਦਾ ਯਾਰ ਆਹ ਹਾਹ ਮਾਸ਼ਾ ਅੱਲਾ ਜੀ ਮਾਸ਼ਾ ਅੱਲਾ ਇਹ ਨਾਲ ਅਸੀਂ ਟਿੱਕੀਆਂ ਬਣਾਈਆਂ ਆਲੂ ਵਾਲੀਆਂ ਹਾਂਜੀ ਆਲੂ ਵਾਲੀਆਂ ਟਿੱਕੀਆਂ ਫਿੱਕੀਆਂ ਟਿੱਕੀਆਂ ਇਹ ਜੀ ਰਾਇਤਾ ਬਿਸਮਿਲ੍ਲਾ ਰਹਿਮਾਨ ਰਹੀਮ ਇਹ ਜੀ ਕਲੇਜੀ ਫਿਫਰਾ ਸਾਨੂੰ ਹੈ ਨੀਚੇ ਹਮਸ਼ੀਰਾਂ ਨੇ ਪਕਾਇਆ ਸੀ ਛੋਟੀ ਨੇ ਨਹੀਂ ਇਹ ਵੀ ਜਾ ਚੁੱਕੋ ਬਿਸਮਿਲ੍ਲਾ ਰਹਿਮਾਨ ਅੱਲਾ ਤਾਲਾ ਨੇ ਇੰਨੀਆਂ ਨਿਮਤਾਂ ਤੋਂ ਨਵਾਜ਼ਿਆ ਜਿੰਨਾ ਸ਼ੁਕਰ ਅਦਾ ਕੀਤਾ ਜਾਏ ਥੋੜ੍ਹਾ ਹੈ ਅਤੇ ਅੱਲਾ ਪਾਕ ਸਭ ਦੇ ਰਿਜ਼ਕ ਇਜ਼ਾਫਾ ਕਰੇ ਅੱਲਾ ਪਾਕ ਸਭ ਨੂੰ ਇਸੇ ਤਰ੍ਹਾਂ ਹੀ ਦਸਤਰਖਾਨ ਸਭ ਦੇ ਸਜਦੇ ਰਹਿਣ ਖਾਂਦੇ ਰਹਿਣ ਪੀਂਦੇ ਰਹਿਣ ਅੱਲਾ ਤਾਲਾ ਕਿਸੇ ਦਾ ਮੁਹਤਾਜ ਨਾ ਕਰੇ ਥੱਲੇ ਆਇਆ ਸਰ ਉਹਨਾਂ ਦਾ ਪਾਣੀ ਥੱਲੇ ਕੂਲਰ ਤਾਂ ਖਤਮ ਹੋ ਗਿਆ ਪੀਣ ਵਾਲਾ ਅਤੇ ਉਹ ਤੁਹਾਨੂੰ ਵੈਸੇ ਵੈਸੇ ਨਹੀਂ ਥੱਲੇ ਦਹਾਂਦਾ ਉਹ ਆਉਂਦਾ ਅਤੇ ਉਹ ਭਾਈ ਛਾਨੀ ਨਾ ਸਮਝਦੇ ਯਾਰ ਸਾਨੂੰ ਨਾ ਵਿੱਚ ਲੈ ਕੇ ਇਸ ਲਈ ਮੈਂ ਉਹਨਾਂ ਨੂੰ ਥੱਲੇ ਦਹਾਇਆ ਨਹੀਂ ਮੈਂ ਸਿਰ ਪਾਣੀ ਉੱਤੇ ਚੜ੍ਹੇ ਉੱਦਾਂ ਦਹਾ ਤਾ ਅਤੇ ਦਹਾ ਕੇ ਦਿੱਤਾ ਉੱਤੇ ਤਾਂ ਮੈਂ ਆਉਣਾ ਹੀ ਆਉਣਾ ਸੀ ਯਾਰ ਪਲੇਟਾਂ ਆ ਗਈਆਂ ਉਮਰ ਦੁੱਧ ਯਾਰ ਥੋੜ੍ਹਾ ਲੱਗ ਗਿਆ ਆਪ ਹੀ ਨਹੀਂ ਪੀਣਾ ਪੀ ਦਿੱਤੀ ਸੀ ਫਿਰ ਬਣਾਵਾਂ ਮੈਂ ਚੱਲ ਮੈਂ ਬਣਾਉਂਦਾ ਚਾਹ ਵੀ ਖਾਣਾ ਖਾ ਲਈ ਤਾਂ ਚਾਹ ਬਣਾਈ ਅਤੇ ਫਿਰ ਅੱਲਾ ਅੱਲਾ ਦੇ ਖੈਰੀ ਸੱਲਾ ਜਨਾਬ ਚਾਹ ਜੀ ਆਤਾ ਉਹ ਯਾਰ ਉਹ ਬੈਠਾ ਹੋਇਆ ਆਪਣੀ ਮਰਜ਼ੀ ਕਰੇਗਾ ਆਉਣਾ ਹੋਣਾ ਨੀਚੇ ਆ ਜਾਏਗਾ ਥੱਲੇ ਆਵਾਜ਼ ਆਇਆ ਸੀ ਭਰਾ ਕੇ ਖੇਡਦੇ ਗੇਂਦ ਬੈਟ ਥੱਲੇ ਆ ਕੇ ਖੇਡ ਲੈ ਮੈਂ ਕਿਹਾ ਯਾਰ ਮੈਂ ਚਾਹ ਪੀ ਰਹੀ ਭਾਜੀ ਹੁੰਦਾ ਮੈਂ ਵਜੂਦ ਸਵੇਰ ਦੇ ਲੱਗੇ ਹਾਂ ਕੰਮ ਕਰਨ ਲਈ ਮੱਤ ਵੱਜ ਗਈ ਮੈਂ ਕਿਹਾ ਚਾਹ ਪੀ ਲਈ ਹੈ ਖਾਣਾ ਖਾਧਾ ਬੜਾ ਜਵਾਂ ਅਤੇ ਚਾਹ ਪੀ ਲਈ ਹੁਣ ਸ਼ੁਕਰ ਅਲਹਮਦੁਲਿਲਾ ਮੈਂ ਦੇਖਣਾ ਪੈਸਾ ਕਿ ਜਾਂ ਤਾਂ 125 ਲੜਕਾ ਲੈ ਕੇ ਆ ਰਿਹਾ ਨਵਾਂ ਨਿਊ ਅਜੇ ਕੀ ਕਹਿੰਦੇ ਨੇ ਉਹਨੂੰ ਨੰਬਰ ਪਲੇਟ ਨਹੀਂ ਸੀ ਲੱਗੀ ਪਿੱਛੋਂ 3 ਬੰਦੇ ਆਏ ਨੇ ਮੋਟਰਸਾਈਕਲਾਂ 'ਤੇ ਅਤੇ ਇੱਕ ਮੋਟਰਸਾਈਕਲ ਦੇ ਉੱਤੇ 2 ਬੈਠੇ ਸਨ ਅਤੇ ਇੱਕ ਲਹਿਦਾ 2 ਮੋਟਰਸਾਈਕਲਾਂ ਲਹਿਦਾ ਸਨ ਉਹ ਕੀ ਹੋਇਆ ਭਾਜੀ ਉਹ ਉਹਨੂੰ ਆ ਕੇ ਫੌਰਨ ਘੇਰਿਆ ਭਰੇ ਬਾਜ਼ਾਰ ਦੇ ਵਿੱਚ ਉਹਨੂੰ ਘੇਰਿਆ ਨੇ ਘੇਰ ਕੇ ਅਤੇ ਉੱਥੇ ਉਹਨੂੰ ਖਿਲਾ ਰਹੇ ਨੇ ਅਤੇ ਉਹ ਕੀ ਕਹਿੰਦੇ ਨੇ ਉਹ ਮੋਟਰਸਾਈਕਲ ਉਹਦੇ ਕੋਲ ਫੜ ਲਿੱਤੇ ਨੇ ਕਿਸੇ ਦੀ ਜ਼ਰੂਰਤ ਨਹੀਂ ਹੋਈ ਕਿ ਮਜਾਲ ਹੈ ਕਿ ਉਹਨੂੰ ਫੜ ਲੈਣ ਜਾਂ ਕੁਛ ਕਹਿ ਲੈਣ ਨਹੀਂ ਦੂਸਰੇ ਨੇ ਉਸ ਮੁੰਡੇ ਨੂੰ ਆਪਣੀ ਤਰਫ ਬੁਲਾਇਆ ਉਹਦੀ ਮੋਬਾਈਲ ਉਹਦੇ ਜੇਬ 'ਚੋਂ ਮੋਬਾਈਲ ਕੱਢਿਆ ਉਹਨੂੰ ਪਤਾ ਨਹੀਂ ਕੀ ਕੀਤਾ ਉਹ ਮੁੰਡਾ ਹੱਕਾ ਬੱਕਾ ਅਤੇ ਕੋਲੋਂ ਬੰਦੇ ਲੰਘਦੇ ਪਏ ਨੇ ਦੇਖਦੇ ਪਏ ਨੇ ਲੇਡੀਜ਼ ਵੀ ਦੇਖਦੇ ਉਹ ਵੀ ਕਿਸੇ ਨੇ ਨਹੀਂ ਕੁਛ ਅਤੇ ਉਹ ਬੜੇ ਆਰਾਮ ਨਾਲ ਸਟਾਰਟ ਕੀਤੀ ਮੋਟਰਸਾਈਕਲ 'ਤੇ ਲੈ ਕੇ ਨਿਕਲਦੇ ਹੋਏ ਜਿੱਧਰੋਂ ਆਏ ਸਨ ਉੱਧਰ ਹੀ ਲੈ ਕੇ ਨਿਕਲ ਗਏ ਅਤੇ ਅੱਲਾ ਮਾਫ਼ ਕਰੇ ਬੰਦਾ ਕੀ ਬਾਹਰ ਨਿਕਲਿਆ ਹੁਣ ਡਰ ਹੀ ਲੱਗਦਾ ਵੀ ਯਕੀਨ ਕਰੋ ਹਾਲਾਤ ਇਹੋ ਜਿਹੇ ਖਰਾਬ ਕਰਕੇ ਰੱਖ ਦਿੱਤੇ ਨੇ ਅਤੇ ਮੈਂ ਕਿਹਾ ਜੇ ਮੈਂ ਆ ਕੇ ਦੱਸਿਆ ਨਾ ਬੇਗਮ ਨੂੰ ਬੇਗਮ ਕਹਿੰਦੀ ਕਿ ਤੁਸੀਂ ਮੋਟਰਸਾਈਕਲ ਮੈਂ ਕਿਹਾ ਯਾਰ ਹੁਣ ਭਾਈ ਕੀ ਬੰਦਾ ਕਿਹਾ ਜਾ ਸਕਦਾ ਕਿਸੇ ਦਾ ਕੋਈ ਪਤਾ ਨਹੀਂ ਨਵੀਂ ਹੋਵੇ ਪੁਰਾਣੀ ਹੋਵੇ ਜਿਹਨੇ ਫੜਨੀ ਉਹਨੇ ਫੜ ਲੈਣੀ ਅਤੇ ਕੀ ਬੰਦਾ ਕਵੇ ਯਕੀਨ ਕਰੋ ਇੱਥੇ ਆ ਕੇ ਬੰਦੇ ਦਾ ਨਾ ਬ੍ਰੇਕ ਲੱਗ ਜਾਂਦੀ ਜ਼ਿਹਨ ਦੀ ਬੇਗਮ ਸਾਹਿਬ ਕਹਿੰਦੇ ਗੋਭੀ ਨੂੰ ਦੇਖੋ ਦੇਖਾ ਹੈ ਪਹਿਲੀ ਵਾਰ ਗੋਭੀ ਕੀ ਆਖੋ ਮੇ ਪਿਆਰ ਉਹ ਯਾਰ ਸ਼ੁਕ ਹੋ ਗਈ ਆਈ ਆ ਉਮਰ ਉਹ ਤਾਂ ਪੀ ਗਈ ਪਾਣੀ ਉਹਨੂੰ ਪਿਆਸ ਲੱਗੀ ਸੀ ਗੋਭੀ ਨੂੰ ਹੋਰ ਹਾਂ ਚੱਲ ਕੀ ਕਰਦੀ ਜੀ ਇਹ ਬਿਲਕੁਲ ਬਰੀਕ ਆਂਚ ਕਰਦੀ ਯਾਰ ਆਹੋ ਜੀ ਭਾਅ ਜੀ ਉਹ ਗੋਭੀ ਤੇ ਐਸਾ ਖੁਸ਼ਕ ਹੋਈ ਨੇ ਉਹਨੂੰ ਪਿਆਸ ਲੱਗੀ ਸੀ ਪੀ ਗਈ ਤੇ ਪੀਣੀ ਨਹੀਂ ਮੈਂ ਕਿਹਾ ਉੱਥੇ ਯਾਰ ਤੇਜ਼ ਵੀ ਆਂਚ ਰੱਖੀ ਸੀ ਬੰਦਾ ਦੇਖ ਤੇ ਲੈਂਦਾ ਵੇ
ਹੋਇਆ ਹੁੰਦਾ ਤੂੰ ਬੜੀ ਖੁਸ਼ ਹੋ ਕੋਈ ਬੜੀ ਜਲਦੀ ਹੋਈ ਹੈਂ ਦੇਖੇ ਅਬ ਬੇਟੀ ਮੈਨੂੰ ਕਹਿ ਰਹੀ ਐਕਟਿੰਗ ਬਹੁਤ ਅੱਛੀ ਹੋ ਰਹੀ ਹੈ ਓਵਰ ਐਕਟਿੰਗ ਹੋ ਰਹੀ ਹੈ ਲੋ ਸਰ ਫਿਰ ਇਨਸ਼ਾਅੱਲਾ ਤਾਲਾ ਤੁਹਾਡੇ ਨਾਲ ਫਿਰ ਗੱਲਬਾਤ ਕਰਾਂਗੇ ਲਾਈਕ ਕਰੋ ਸਬਸਕ੍ਰਾਈਬ ਕਰੋ ਫਿਰ ਇਨਸ਼ਾਅੱਲਾ ਤਾਲਾ ਗੱਲਬਾਤ ਹੋਏਗੀ ਨੈਕਸਟ ਵਲੋਗ ਅਸਲਾਮ ਵਾਲੇਕੁਮ।